वाहिगुरु जी का खालसा श्री वाहिगुरु जी की फतेह। हाँ जी, मैं हरकीत कौर, अपने चैनल पर स्वागत है। असं सारे ठीक ठाक हाँ जी, वाहिगुरु की कृपा नाल तुसीं भी सारे ठीक होवोंगे। जिहड़ा टाइम हैगा हुण 3:30 दा टाइम, 3:30 दा टाइम हैगा, ते अपने आटा अपने खत्म हो गया, ढोलियां धुप्पे रख रखियां नेगियां। इधर सरदार जी आटा पिहा लिया है, क्योंकि और दुपहर सीगा। हाँ बांधी बांधी ਉਦੋਂ ਦੁਪਹਿਰਾ ਸੀਗਾ ਅਤੇ ਆਟਾ ਅਤੇ ਮੇਥੀ ਮੱਝ ਸੁੰਘਣ ਵਾਲੀ ਉਹਦੇ ਵਾਲੀ ਲੇਟੀ ਦਲਾਈ ਹੈ। ਆਟੇ ਦੇ ਆਟਾ ਗਾ ਲੇਟੀ ਹੈਗੀ ਅਤੇ ਬਾਕੀ ਆਪਾਂ ਫੀਡ ਪਾਉਣੇ ਹਾਂ ਦੂਜੇ ਮੱਝਾਂ ਨੂੰ, ਦੁੱਧ ਵਾਲੀਆਂ ਨੂੰ। ਅਤੇ ਫਿਰ ਜਦੋਂ ਆਟਾ ਠੰਡਾ ਹੋ ਗਿਆ ਉਦੋਂ ਬਸ ਢੋਲੀਆਂ 'ਚ ਪਾ ਦੇਵਾਂਗੇ। ਤੱਤਾ ਆਟਾ ਨਹੀਂ ਆਪਾਂ ਨੂੰ ਢੋਲੀਆਂ 'ਚ ਪਾਉਣਾ ਚਾਹੀਦਾ, ਕਿਉਂਕਿ ਆਟਾ ਖਰਾਬ ਹੋ ਜਾਂਦਾ। ਬਾਕੀ ਭੈਣਾਂ ਹੈ ਨਾ ਕਹਿੰਦੀਆਂ ਸੀ, ਦੀਦੀ ਤੁਸੀਂ 2 ਗੱਟੇ ਆਟੇ ਦੇ ਪਿਹਾ ਲਾਣਿਓ ਵੀ ਤੁਹਾਡੇ ਸੁੰਡੀ ਨਹੀਂ ਪੈਂਦੀ, ਆਟੇ 'ਚ ਜੀ ਨਹੀਂ ਪੈਂਦੇ। ਦੇਖੋ ਜੀ, ਹੁਣ ਤੱਕ ਤਾਂ ਆਪਣੇ ਲੇਬਰ ਦਾ ਕੰਮ ਰਿਹਾ ਹੈਗਾ, ਹੈ ਨਾ, ਰੋਟੀ ਖੇਤ ਜਾਂਦੀ ਰਹੀ ਹੈ। ਤੁਸੀਂ ਨੇ ਸਾਰੀਆਂ ਆਪਣੀਆਂ ਵੀਡੀਓ ਦੇਖੀਆਂ ਨੇਗੀਆਂ, ਅਤੇ ਹੁਣ ਤੱਕ ਤਾਂ ਆਪਣੀ ਰੋਟੀ ਖੇਤ ਜਾਂਦੀ ਰਹੀ ਹੈ, ਹੁਣ ਤਾਂ ਘੱਟ ਹੈਗਾ। ਉਹ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਚਾਹੇ 2 ਮਹੀਨੇ ਦਾ ਆਟਾ ਪਿਹਾ ਲਈਏ, ਚਾਹੇ 1 ਮਹੀਨੇ ਦਾ ਪਿਹਾ ਲਈਏ, ਸਾਡੇ ਕਦੇ ਆਟਾ ਖਰਾਬ ਨਹੀਂ ਹੋਇਆ। ਆਟਾ ਖਰਾਬ ਉਦੋਂ ਹੁੰਦਾ ਜਦੋਂ ਆਪਾਂ ਸਫਾਈ ਕਰਦੇ ਹਾਂ, ਹੈ ਨਾ, ਜਾਂ ਆਪਾਂ ਹਰ ਰੋਜ਼ ਰਸੋਈ ਧੋਣਾ। ਮੈਂ ਹਰ ਰੋਜ਼ ਰਸੋਈ ਨਹੀਂ ਧੋਂਦੀ, ਕਿਉਂਕਿ ਮੈਂ ਪੋਚੇ ਹੀ ਲਾਉਣੀ ਆ, ਅਤੇ ਉਦੋਂ ਥੋੜ੍ਹੀ ਜਿਹੀ ਆਪਣੀ ਢੋਲੀ ਆ ਜਿਹੜੀ ਆਟੇ ਵਾਲੀ ਉਹ ਗਿੱਲੀ ਹੋ ਜਾਂਦੀ ਹੈਗੀ, ਇਸ ਕਰਕੇ ਜੀ ਪੈ ਜਾਂਦੇ ਨੇ ਆਟੇ ਦੇ ਵਿੱਚ। ਅਤੇ ਬਾਕੀ ਸਿਰ ਮੈਂ ਢੋਲੀ ਨੂੰ ਧੁੱਪ ਲਵਾਉਣੀ ਆ, ਜਿਵੇਂ ਹੁਣ ਅੱਜ ਸਵੇਰ ਦੇ ਆਟਾ ਜਿਹੜਾ ਹੈਗਾ ਥੋੜ੍ਹਾ ਜਿਹਾ ਮੈਂ ਪ੍ਰਾਂਤ ਦੇ ਵਿੱਚ ਕੱਢ ਦਿੱਤਾ ਸੀ, ਅਤੇ ਸਵੇਰ ਦੀਆਂ ਢੋਲੀਆਂ ਧੁੱਪ ਪਈਆਂ ਨੇਗੀਆਂ। ਅੱਜ ਮੈਂ ਆਟਾ ਨਹੀਂ ਪਾਉਂਦੀ, ਕੱਲ੍ਹ ਨੂੰ ਫਿਰ ਮੈਂ ਢੋਲੀਆਂ ਨੂੰ ਧੁੱਪ ਲਵਾਉਂਗੀ। 2 ਦਿਨ ਮੈਂ ਢੋਲੀਆਂ ਨੂੰ ਧੁੱਪ ਲਵਾਉਂਗੀ, ਚੰਗੀ ਤਰ੍ਹਾਂ ਉਹਨਾਂ ਨੂੰ ਸਾਫ਼ ਕਰੂੰ, ਪਰ ਮੈਂ ਗਿੱਲੀਆਂ ਨਹੀਂ ਕਰਦੀ ਹੈਗੀ, ਗਿੱਲੀਆਂ ਨਹੀਂ ਕਰਦੀ। ਫਿਰ ਮੈਂ ਸੁੱਕੇ ਕੱਪੜੇ ਨਾਲ ਜਾਂ ਪੌਣੇ ਨਾਲ ਜਾਂ ਕਿਸੇ ਪੁਰਾਣੇ ਕੱਪੜੇ ਨਾਲ ਢੋਲੀਆਂ ਸਾਫ਼ ਕਰਕੇ ਇਸ ਤਰ੍ਹਾਂ ਮੈਂ ਆਟੇ ਸਾਂਭ ਕਰਦੀ ਹਾਂ। 2-3 ਮਹੀਨੇ ਆਟਾ ਇਸ ਤਰ੍ਹਾਂ ਹੈ ਨਾ ਗੌਰ ਨਾਲ ਰੱਖਣਾ ਪੈਂਦਾ ਗਾ। ਅਤੇ ਬਾਕੀ ਸਿਰੇ ਸਲਾਬ ਸਲੂਬ ਹੁੰਦੀ ਆ ਕਣਕ ਨੂੰ, ਜਾਂ ਕੋਈ ਗਿੱਲਾ ਥਾਂ ਹੁੰਦਾ ਸੁੰਡੀ, ਉਹ ਆਟੇ ਦੇ ਵਿੱਚ ਜੀ ਪੈ ਜਾਂਦਾ ਗਾ। ਅਤੇ ਚਲੋ ਜੀ, ਹੁਣ ਆਪਾਂ ਬੰਨਦੇ ਹਾਂ ਮੱਝਾਂ ਆਪਣੀਆਂ ਅੱਖਾਂ 'ਤੇ। ਮੈਨੂੰ ਇੱਧਰ ਦੇਖ ਕੇ ਆ ਕੇ ਰਿੰਗਣ ਲੱਗ ਜਾਂਦੇ ਨੇ ਮੱਝਾਂ ਵੀ, ਹੁਣ ਸਾਨੂੰ ਬੰਨੂ ਜੀ। ਉਹ ਬੈਠੀਆਂ ਰਹਿੰਦੀਆਂ ਨੇਗੀਆਂ, ਹੁਣ ਤਾਂ ਇਹਦਾ ਟਾਈਮ ਹੀ ਹੈ ਬੰਨਣ ਦਾ, 3:30 ਹੋਰ ਵਾਲੇ ਪਏ ਨੇ। ਜਾ ਬਣ ਦਿੱਤੀਆਂ ਨੇਗੀਆਂ, ਹੁਣ ਆਪਾਂ ਕਰਦੇ ਹਾਂ ਜੀ ਸਬਜ਼ੀ ਦੀ ਤਿਆਰੀ। ਸਬਜ਼ੀ ਬਣੂਗੀ ਅੱਜ ਆਪਣੇ ਚਿੱਟੀ ਬੈਂਗਣੀ। ਜਿਹੜੇ ਬੈਂਗਣੀ ਬਣਾਉਣ ਦੇ ਤਰੀਕੇ ਨੇ ਉਹ ਕਈ ਤਰੀਕੇ ਨੇ, ਕੁਛ ਬੈਂਗਣੀ ਬੇਸਣ ਵਾਲੀ ਵੀ ਬਣ ਜਾਂਦੀ ਹੈ, ਅਤੇ ਅਸੀਂ ਕਈ ਵਾਰੀ ਬੇਸਣ ਵਾਲੀ ਵੀ ਬਣਾਈ ਹੈ ਬੈਂਗਣੀ, ਅਤੇ ਅੱਜ ਆਪਾਂ ਬੇਸਣ ਵਾਲੀ ਨਹੀਂ ਬਣਾਉਂਦੇ, ਅੱਜ ਆਪਾਂ ਅਸੀਂ ਬਣਾਵਾਂਗੇ ਆਲੂ ਪਾ ਕੇ। ਜੇ ਤੁਸੀਂ ਬੇਸਣ ਵਾਲੀ ਬੈਂਗਣੀ ਬਣਾਉਣਾ ਚਾਹੁੰਦੇ ਹੋ ਵੀ ਕਿਵੇਂ ਬਣਦੀ ਹੈ, ਆਪਣੀ ਵੀਡੀਓ ਪਾਈ ਹੋਈ ਹੈ, ਪਿਛਲੇ ਸਾਲ ਪਾਈ ਸੀ ਆਪਾਂ ਨੇ, ਤੁਸੀਂ ਭੈਣਾਂ ਨੇ ਦੇਖੀ ਹੋਣੀ ਵੀ ਕਿਸ ਤਰ੍ਹਾਂ ਬਣਦੀ ਹੈ। ਬਹੁਤ ਟੇਸਟੀ ਬਣਦੀ ਉਸ ਤਰ੍ਹਾਂ ਵੀ ਸਬਜ਼ੀ, ਕਿਉਂਕਿ ਥੋੜ੍ਹੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈਗੀ। ਅਤੇ ਅੱਜ ਹੈਗੇ ਜੀ ਬਹੁਤ ਜ਼ਿਆਦਾ ਗਰਮੀ, ਜੇ ਜਿੱਦੇ ਮੀਂਹ ਪਿਆ ਹੋਇਆ ਆਪਾਂ ਉਹਦੇ ਬੈਂਗਣੀ ਬਣਾਵਾਂਗੇ ਬੇਸਣ ਵਾਲੀ, ਕਿਉਂਕਿ ਟਾਈਮ ਬਾਹਲਾ ਲੱਗਦਾ। ਹੁਣ ਤਾਂ ਬਸ ਐਂ ਹੋ ਜਾਂਦਾ ਇਹੋ ਜਿਹੀ ਗਰਮੀ 'ਚ, ਹੈ ਨਾ, ਉਹ ਕੰਮ ਕਰਦੇ ਹਾਂ ਜਿਹਦੇ ਬਿਨਾਂ ਸਰਦਾ ਨਹੀਂ ਹੈਗਾ। ਬਹੁਤ ਭੈਣਾਂ ਆ ਜਿਹੜੇ ਡੰਡੀਆਂ ਹੁੰਦੀਆਂ ਨੇ ਉਹ ਕੱਟ ਦਿੰਦੀਆਂ ਹੋਣਗੀਆਂ, ਪਰ ਅਸੀਂ ਨਹੀਂ ਕੱਟੀ ਕਿਤੇ। ਅਤੇ ਇਸ ਤਰ੍ਹਾਂ ਜਿਹੜਾ ਵਿੱਚ ਕਾਡਾ ਜਾਂ ਡੱਕਾ ਹੁੰਦਾ ਡੰਡੀ ਦੇ, ਉਹ ਤੋੜ ਦੇਣਾ ਇਸ ਤਰ੍ਹਾਂ ਕੱਟ ਕੇ ਬਣਾ ਲਓ, ਇਹਦੇ ਨਾਲ ਕਰਾਰੀ ਸਬਜ਼ੀ ਬਣਦੀ। ਹੋਰ ਸਬਜ਼ੀ ਤਿਆਰੀ ਕਿਹੜਾ ਹੀ ਹੋ ਜਾਂਦਾ। ਮੈਂ ਮੱਝਾਂ ਮੁੱਝਾਂ ਬੰਨੀਆਂ, ਬੀਬੀ ਨੇ ਹਚੀਰੇ ਆਲੂ ਪਿਆਜ਼ ਕੱਟੇ, ਆਲੂ ਕੱਟੇ, ਹੁਣ ਅਸੀਂ ਲਸਣ ਨਾ ਪਾਉਣੋਂ ਹਟ ਗਏ ਕਿਉਂਕਿ ਗਰਮੀ ਜ਼ਿਆਦਾ ਹੋ ਗਈ। ਭੈਣਾਂ ਕਹਿੰਦੀਆਂ ਤੁਸੀਂ ਲਸਣ ਨਹੀਂ ਪਾਉਂਦੇ, ਵੀ ਲਸਣ ਅਸੀਂ ਆ ਗਰਮੀ ਕਰਕੇ 1 ਮਹੀਨਾ ਨਹੀਂ ਪਾਉਂਦੇ, ਭਾਦੋ ਭਾਦੋ ਨਾ ਫਿਰ ਪਾਇਆ ਕਰਾਂਗੇ। ਪਹਿਲਾਂ ਤਾਂ ਅਸੀਂ ਪਾ ਲੈਂਦੇ ਸੀ ਆ, ਜਿੱਦਾਂ ਦੀ ਬਾਹਲੀ ਗਰਮੀ ਹੋਈ ਉਦਾਂ ਦੀ ਹੁਣ ਪਾਉਣੋਂ ਹਟ ਗਏ। ਛੋਲਿਆਂ ਦੀ ਦਾਲ ਤਾਂ ਸਬਜ਼ੀ ਤਾਂ ਆਪਾਂ ਪਾ ਲੈਣੇ ਆ ਲਸਣ, ਅਤੇ ਚਾਹੇ ਗਰਮੀ ਹੈ ਉਹ ਸਬਜ਼ੀ ਵਧੀਆ ਨਹੀਂ ਬਣਦੀ ਛੋਲਿਆਂ ਦੀ। ਅਤੇ
ਗਰਮੀ ਵਾਲੀ ਅਤੀ ਕੋਈ ਕੋਈ ਬੀਬੀ ਪਾਣੀ ਕੀ ਕਰੀਏ ਜੀ ਬੁਖਾਰ ਦੀ ਸਾਡੇ ਘਰ ਤਾਂ ਬਹੁਤ ਹੋਇਆ ਪਿਆ ਸੁਖਮਨ ਨੂੰ ਗੁਰਮਨ ਨੂੰ ਇਹਦੇ ਨਾਲ ਡੈਡੀ ਨੂੰ ਬੁਖਾਰ ਬੀਬੀ ਨੂੰ ਅੱਜ ਮੇਰਾ ਵੀ ਗਲਾ ਜਿਹਾ ਘੁਰਲ ਮੁਰਲ ਜਿਹੀ ਹੋਈ ਜਾਂਦੀ ਆ ਗਲੇ 'ਚ ਖਰਾਬ ਹੋਊਗਾ ਲੱਗਦਾ ਸਿਹਤ ਮੇਰੀ ਵੀ ਵਿਗੜੂਗੀ ਅਤੇ ਬਹੁਤ ਬੁਖਾਰ ਦਾ ਹੋਇਆ ਪਿਆ ਹੈਗਾ ਅੱਖਾਂ ਬੁਖਾਰ ਅਤੇ ਬਹੁਤ ਵਧਿਆ ਪਏ ਬਿਮਾਰੀ ਬਹੁਤ ਵਧੀ ਪਈ ਹੈਗੀ ਖਿਆਲ ਰੱਖੋ ਆਪਾਂ ਦੇ ਬੱਚਿਆਂ ਦਾ ਆਪਦਾ ਹੈ ਨਾ ਜੀ ਬਿਮਾਰੀਆਂ ਦਾ ਪਤਾ ਨਹੀਂ ਲੱਗਦਾ ਵੀ ਕਿਹੜੀ ਬਿਮਾਰੀ ਕਿਹੜੇ ਵੇਲੇ ਹੋ ਜਾਏ ਨਿੱਤ ਨਵੀਆਂ ਬਿਮਾਰੀਆਂ ਨੇ ਕੋਈ ਪਤਾ ਨਹੀਂ ਨਾਂ ਨਹੀਂ ਹੈਗਾ ਬਿਮਾਰੀਆਂ ਦਾ ਪਤਾ ਨਹੀਂ ਪਹਿਲੀ ਵਾਰੀ ਨਾ ਸੁਣ ਜਾਂ ਜਦੋਂ ਬਿਮਾਰ ਹੋ ਜਾਣਗੇ ਆਹ ਬਿਮਾਰੀ ਵੀ ਹੁੰਦੀ ਆ ਆਹ ਬਿਮਾਰੀ ਵੀ ਹੁੰਦੀ ਆ ਤੇਰੀ ਬੋਰੀ ਖਾ ਜਾਏਂਗੀ ਗੁਰਮਨ ਨਹੀਂ ਗੁਰਮਨ ਨੂੰ ਕਹਿਣਾ ਮੈਂ ਆਟੇ ਦੀ ਬੋਰੀ ਖਾ ਜਾਏਂਗੀ ਇੱਕ ਸਾਰੇ ਖਾਵਾਂਗੇ ਆਟਾ ਹੈ ਲੇਟੀ ਕਿਉਂ ਆਟਾ ਹੈ ਆਟਾ ਹੈਗਾ ਦੋ ਗੱਤੇ ਪਿਹਾ ਲਿਆ ਆ ਤਾਂ ਆਟੇ ਦੇ ਤੇਰਾ ਪੁੱਤ ਲੇਟੀ ਸੋਈ ਧਰਨੀ ਹੈਗਾ ਇੱਥੇ ਬਰਾਂਡੇ ਜਾ ਪਿਆਜ ਭੁੰਨ ਦਿਆਂਗੇ ਸਬਜ਼ੀ ਬਣਾਉਣੇ ਆਗੇ ਸਬਜ਼ੀ ਸਾਰੀ ਤਿਆਰੀ ਆ ਮੇਥੀ ਭਿਉਂ ਕੇ ਰੱਖ ਦਿੱਤੀ ਹੈ ਕਿਉਂਕਿ ਮੇਥੀ ਆਪਾਂ ਪਾਵਾਂਗੇ ਸੁਕਾਈ ਹੋਈ ਧਨੀਆ ਤੁਹਾਨੂੰ ਪਤਾ ਹੀ ਹੈ ਨਹੀਂ ਗਾ ਕਿ ਸਬਜ਼ੀ ਬਣਾਵਾਂਗੇ ਆਲੂ ਵੈਂਗਣੀ ਪਿਆਜ ਤੜਕਾ ਭੁੰਨਦੇ ਹਾਂ ਆਪਾਂ ਜਿਹੜੇ ਵਿੱਚ ਵੀ ਬਣਾ ਲਿਆ ਕਰ ਲਓ ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਪਿਆਜ ਨੂੰ ਭੁੰਨਾਂਗੇ ਅਤੇ ਆਪਾਂ ਪਿਆਜ ਆਪਣੇ ਭੁੱਲ ਭੁੱਲਦੇ ਨਹੀਂ ਆਪਾਂ ਹੁਣ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ ਅਤੇ ਪਹਿਲਾਂ ਤਾਂ ਬਹੁਤ ਸਾਰੀਆਂ ਭੈਣਾਂ ਦੇ ਗਿਫਟ ਆਉਂਦੇ ਨੇ ਦੀਦੀ ਤੁਸੀਂ ਅੰਮ੍ਰਿਤ ਜੋਤ ਦੇ ਜਨਮ ਦਿਨ 'ਤੇ ਕਿਉਂ ਨਹੀਂ ਆਈ ਦੀਦੀ ਫਿਰ ਕਮੈਂਟ ਆਉਂਦੇ ਸੀ ਦੀਦੀ ਅੰਮ੍ਰਿਤ ਤੀਆਂ 'ਤੇ ਕਿਉਂ ਨਹੀਂ ਆਈ ਇਹ ਅੰਮ੍ਰਿਤ ਤੀਆਂ 'ਤੇ ਕਿਉਂ ਨਹੀਂ ਆਈ ਜਨਮ ਦਿਨ 'ਤੇ ਕਿਉਂ ਨਹੀਂ ਆਈ ਅਤੇ ਅੱਜ ਤੁਹਾਨੂੰ ਅਸੀਂ ਦੱਸਦੇ ਹਾਂ ਵੀ ਕਿਉਂ ਨਹੀਂ ਆਈ ਅਤੇ ਜਨਮ ਦਿਨ 'ਤੇ ਅੰਮ੍ਰਿਤ ਤਾਂ ਨਹੀਂ ਆਈ ਜੋਤਰੇ 'ਤੇ ਕਿਉਂਕਿ ਜਿੱਦੇ ਜੋਤਰਾ ਜਨਮ ਦਿਨ ਸੀ ਉਦੀ ਉਹਦੇ ਜੇਠ ਦੀ ਬੇਟੀ ਆ ਇਕੱਲੀ ਹੋਈ ਅਤੇ ਉਹਦਾ ਜਨਮ ਦਿਨ ਸੀਗਾ ਇਸ ਕਰਕੇ ਨਹੀਂ ਆਈ ਉਹਦੇ ਤੀਆਂ 'ਤੇ ਤੁਹਾਨੂੰ ਪਤਾ ਹੀ ਹੈ ਜੀ ਜੀ ਨਾਲ ਜਹਾਨ ਹੈ ਨਾ ਅਤੇ ਜਦੋਂ ਅੰਦਰੋਂ ਮਾਣੀ ਨਹੀਂ ਆਪਣਾ ਹੱਸਣ ਖੇਡਣ ਨੂੰ ਕਰਦਾ ਫਿਰ ਤੀਆਂ 'ਤੇ ਵੀ ਕਿਵੇਂ ਆ ਸਕੇ ਅੰਮ੍ਰਿਤ ਅਸੀਂ ਵੀ ਜ਼ੋਰ ਲਾਇਆ ਸੀ ਮਨ ਤਾਂ ਸਾਡਾ ਵੀ ਔਖਾ ਸੀ ਵੀ ਅਸੀਂ ਹੱਸੀ ਖੇਡੀ ਜਾਂਦੇ ਸਾਡੀ ਭੈਣ ਨਹੀਂ ਆਈ ਕਿਉਂਕਿ ਜਦੋਂ ਆਪਾਂ ਜਾਂਦੇ ਹਾਂ ਖੁਸ਼ੀ ਦੇ ਮਾਹੌਲ 'ਤੇ ਜਾਂਦੇ ਹਾਂ ਕੋਈ ਨਾ ਕੋਈ ਭੈਣ ਜਾਂ ਵੀਰ ਜਾਂ ਕੋਈ ਚਾਚੀ ਜਾਂ ਕੋਈ ਤਾਈ ਗੱਲ ਛੇੜਦੀ ਹੈ ਨਾ ਮਨ ਬਹੁਤ ਔਖਾ ਹੁੰਦਾ ਹੈਗਾ
ਤੇ ਇਸ ਕਰਕੇ ਉਹ ਕਹਿੰਦੀ ਸੀ ਵੀ ਸਾਰੇ ਹੱਸਣ ਖੇਡਣਗੀਆਂ ਵਿੱਚੋਂ ਹਨਾ ਜੇ ਕੋਈ ਦੁੱਖ ਦੀ ਕੋਈ ਗੱਲ ਘੜੀ ਦੀ ਗੱਲ ਕਰਦਾ ਗਾ ਫਿਰ ਮੇਰਾ ਮਨ ਔਖਾ ਹੁੰਦਾ ਕਹਿੰਦੀ ਨਾਲ ਦੀਆਂ ਕੁੜੀਆਂ ਕੋਲ ਬੈਠਣਗੀਆਂ ਤੁਸੀਂ ਜਾਓਗੀਆਂ ਹਨਾ ਫਿਰ ਕਹਿੰਦੀ ਤੁਹਾਡਾ ਵੀ ਮਨ ਔਖਾ ਹੋਊਗਾ ਇਸ ਕਰਕੇ ਕਹਿੰਦੀ ਮੇਰਾ ਜੀ ਨਹੀਂ ਕਰਦਾ ਤੀਆਂ ਅਤੇ ਉਹਨੂੰ ਜੀਣ ਵਾਲੀ ਜਹਾਨ ਹੈ ਜੀ ਤੁਹਾਨੂੰ ਪਤਾ ਹੀ ਹੈ ਜਦੋਂ ਆਪਣਾ ਅੰਦਰੋਂ ਖੁਸ਼ੀ ਮਨਾਉਣ ਨੂੰ ਚਿੱਤ ਨਾ ਕਰੇ ਉਤਲੇ ਮਨੋਂ ਖੁਸ਼ੀ ਮਨਾਉਣ ਦਾ ਕੀ ਉਹ ਆ ਅਤੇ ਇਸ ਕਰਕੇ ਅੰਮ੍ਰਿਤ ਨਹੀਂ ਆਈ ਅਤੇ ਹੁਣ ਰੱਖੜੀਆਂ ਨੂੰ ਆਊਗੀ ਅੰਮ੍ਰਿਤ ਅਤੇ ਫਿਰ ਤੁਹਾਨੂੰ ਪਤਾ ਹੀ ਹੈ ਇਕੱਲਾ ਹੁਣ ਜੱਸੂ ਦੀ ਪੜ੍ਹਾਈ ਖਰਾਬ ਹੁੰਦੀ ਹੈਗੀ ਰੋਜ਼ ਆਉਣਾ ਜਾਣਾ ਅਤੇ ਫਿਰ ਨਾਲ ਜੱਸੂ ਦੀ ਛੁੱਟੀ ਵੱਜਦੀ ਹੈ ਇਸ ਕਰਕੇ ਅੰਮ੍ਰਿਤ ਨਹੀਂ ਆਈ ਅਤੇ ਹੁਣ ਰੱਖੜੀਆਂ ਨੂੰ ਕਹੀ ਸੀ ਆ ਕੇ ਜਾਊਂਗੇ ਤੁਹਾਡੇ ਕੋਲ ਆਊਂਗੇ ਕਹਿੰਦੀ ਸਕੂਲ ਹੋਰੀਆਂ ਬੰਨ ਦੇਣਗੇ ਜੱਸੂ ਨੇ ਰੱਖੜੀ ਅਤੇ ਰਾਜ ਨਾਰਾਜ ਜੀ ਤਰਸੇਮ ਦੇ ਬੰਨੇ ਆਊਂਗੀ ਰੱਖੜੀਆਂ ਕਹਿੰਦੀ ਉਦੋਂ ਮੇਰੇ ਨਾ ਫਿਰ ਤੁਹਾਨੂੰ ਪਤਾ ਹੀ ਹੈ ਜੀ ਇੱਕ ਹੈ ਨਾ ਢੂਹੀ ਦੁਖਦੀ ਹੈਗੀ ਅੰਮ੍ਰਿਤ ਦੀ ਅਤੇ ਫਿਰ ਜਾਣਾ ਆਉਣਾ ਉਹਨੂੰ ਔਖਾ ਹੈਗਾ ਲੱਗਦਾ ਹੈਗਾ ਕਿਉਂ ਵੀ ਜਾ ਕੇ ਘੱਟ ਖੁਸ਼ ਹੈਗੀ ਕਹਿੰਦੀ ਮੈਂ ਆਪਣੇ ਘਰ ਠੀਕ ਹਾਂ ਅਤੇ ਫਿਰ ਘਰ ਵੀ ਸੰਭਾਲਣਾ ਹੁੰਦਾ ਜੀ ਹੈ ਨਾ ਮਾਸੀ ਜੀ ਵਿਅਰਧਾ ਨੇ ਤੁਹਾਨੂੰ ਪਤਾ ਹੈਗਾ ਵੱਡੀ ਉਮਰ ਦੇ ਨੇ ਉਹਨਾਂ ਤੋਂ ਕੰਮ ਨਹੀਂ ਹੁੰਦਾ ਅਤੇ ਪਾ ਕੁਛ ਉਹਨੂੰ ਐਂ ਹੋ ਗਿਆ ਸੀ ਮੈਂ ਹੁਣ ਛੁੱਟੀਆਂ 'ਚ ਜੂਨ ਦੀਆਂ 'ਚ ਮੈਂ ਆ ਕੇ ਗਈ ਹੈਗੀ ਹਫ਼ਤਾ ਲੱਗ ਗਈ 10 ਦਿਨ ਛੁੱਟੀਆਂ 'ਚ ਐਂ ਕਹਿੰਦੀ ਸੀ ਕਹਿੰਦੀ ਹੁਣ ਰੱਖੜੀਆਂ ਵੇਲੇ ਇੱਕ ਛੁੱਟੀ ਹੋਊਗੀ ਚੱਲ ਕਹਿੰਦੀ ਇੱਕ ਅੱਧੀ ਛੁੱਟੀ ਜੱਸੂ ਲੈ ਲੂਗਾ ਸਕੂਲੋਂ ਤਾਂ ਕਰਕੇ ਕਹਿੰਦੀ ਉਦੋਂ ਅਸੀਂ ਆ ਜਾਵਾਂਗੇ ਰੱਖੜੀਆਂ ਨੂੰ ਤੀਆਂ 'ਤੇ ਤਾਂ ਕਰ ਇਸ ਕਰਕੇ ਨਹੀਂ ਆਈ ਇਹ ਕਾਰਨ ਕਰਕੇ ਅੰਮ੍ਰਿਤ ਅਤੇ ਹੋਰ ਕੋਈ ਗੱਲ ਨਹੀਂ ਹੈਗੀ ਜੀ ਅਤੇ ਤੁਹਾਡੇ ਬਹੁਤ ਕਮੈਂਟ ਵਾਰ ਵਾਰ ਭੈਣਾਂ ਦੇ ਵੀਰਾਂ ਦੇ ਸਾਰਿਆਂ ਦੇ ਆਉਂਦੇ ਸੀਗੇ ਤਾਂ ਕਰਕੇ ਮੈਨੂੰ ਅੱਜ ਟਾਈਮ ਕੱਢਣਾ ਪਿਆ ਕਈ ਦਿਨਾਂ 'ਚ ਸੋਚ ਰਹੀ ਵੀ ਅੱਜ ਵੀ ਮੈਂ ਵੀਡੀਓ 'ਚ ਬੋਲੂੰਗੀ ਅੱਜ ਵੀ ਵੀਡੀਓ 'ਚ ਬੋਲੂੰਗੀ ਫਿਰ ਬਸ ਅਸੀਂ ਵੀਡੀਓ ਪੂਰੀ ਹੋ ਜਾਂਦੀ ਹੈਗੀ ਚਲੋ ਜੀ ਆਪਣੇ ਪਿਆਜ਼ ਭੁੱਜ ਗਏ ਹੋਣਗੇ ਇੱਧਰ ਲਓ ਜੀ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ ਤਾਂ ਆਪਾਂ ਪਹਿਲਾਂ ਪਾ ਦਿੱਤਾ ਸੀ ਲੂਣ ਮਿਰਚ ਤਿੱਖੀ ਆ ਥੋੜ੍ਹੀ ਪਾਈ ਹੈ ਹਲਦੀ ਗਰਮ ਮਸਾਲਾ ਮੇਥੀ ਸਕਾਈ ਹੋਈ ਪਾਵਾਂਗੇ ਇਹਨੂੰ ਆਪਾਂ 1 ਮਿੰਟ ਜੇ ਲਈ ਸੇਕ ਲਵਾਵਾਂਗੇ ਲਓ ਜੀ ਹੁਣ ਆਪਾਂ ਪਹਿਲਾਂ ਪਾਵਾਂਗੇ ਆਲੂ ਕਿਉਂਕਿ ਆਲੂ ਥੋੜ੍ਹੇ ਜਿਹੇ ਸਖ਼ਤ ਹੁੰਦੇ ਨੇ 2 ਮਿੰਟ ਪਹਿਲਾਂ ਪਾ ਕੇ ਪੈਂਟਾ ਪਾਵਾਂਗੇ ਬਿਨ ਪਾਣੀ ਤੋਂ ਬਣਾਵਾਂਗੇ ਸਬਜ਼ੀ ਅੱਜ ਆਪਾਂ ਸੁੱਕੀ ਕਿਉਂਕਿ ਤੜਕਾ ਥੋੜ੍ਹਾ ਜਿਹਾ ਖੁੱਲ੍ਹਾ ਹੀ ਪਾ ਲਿਆ ਸੀ ਮੈਂ ਫਿਰ ਇਹ ਥੱਲੇ ਜੇ ਲੱਗੀ ਜਾਂਦੀ ਹੈ ਜੇ ਤੜਕੇ ਦੀ ਤੰਦੂਸੀ ਕਰ ਲੈਂਦੇ ਆਪਾਂ ਸੁੱਕੀ ਸਬਜ਼ੀ 'ਚ ਉਹ ਥੱਲੇ ਲੱਗਦੀ ਹੈ ਜੀ ਠੀਕ ਹੈ ਜੀ ਆਪਾਂ ਇਹਨੂੰ ਢੱਕ ਦੇਵੇ ਉੱਤੋਂ 2 ਮਿੰਟ ਆਲੂਆਂ ਨੂੰ ਸੇਕ ਲਵਾ ਕੇ ਅਤੇ ਫਿਰ ਆਪਾਂ ਪਾਵਾਂਗੇ ਬੈਂਗਣੀ ਅਤੇ ਇਸ ਕਰਕੇ ਆਪਾਂ ਇਸ ਤਰ੍ਹਾਂ ਸਬਜ਼ੀ ਬਣਾਉਂਦੇ ਹਾਂ ਬੰਦ ਹੁਣ ਖੇਤ ਜਾਓਗੇ ਪਦਾਨ ਸਿੱਟ ਦਿੱਤੀ ਆ ਸਰਦਾਰ ਜੀਆਂ ਨੇ ਕੁੜੀਆਂ ਨੇ ਤਾਂ ਲਾਲ ਮਹਿੰਦੀ ਲਾਈ ਇਹਨਾਂ ਨੇ ਹਰੀ ਮਹਿਲ ਰੰਗ ਦੀ ਮਹਿੰਦੀ ਲੱਗ ਗਈ ਪਦਾਨ ਦੇ ਰੰਗ ਚੜ ਗਿਆ ਹੱਥਾਂ ਨੂੰ ਕੁੜੀਆਂ ਨੇ ਲਾਲ ਮਹਿੰਦੀ ਲਾਈ ਹੈ ਜੀ ਉਹਨਾਂ ਨੇ ਲਾਈ ਹੈ ਕਿ ਹਰੇ ਰੰਗ ਦੀ ਮਹਿੰਦੀ ਭਾਬੀ ਵੀ ਪਾ ਦਿੱਤਾ ਹਾਂ ਬੈਂਗਣੀ ਵੀ ਪਾ ਦਿੱਤੀ ਆ ਨਾਲ ਹੀ ਹੌਲੀ ਹੌਲੀ ਪੱਕ ਜੂ ਚੁੱਲ੍ਹੇ 'ਤੇ ਮੈਨੂੰ ਗਰਮੀ ਵਾਹਲੀ ਲੱਗੀ ਅੱਜ ਹੈ ਹੀ ਗਰਮੀ ਜ਼ਿਆਦਾ ਹੈਗੀ ਉਹਨਾਂ ਤਾਂ ਗੈਸਤੀ ਸਬਜ਼ੀ ਬਣਾ ਦਿੱਤੀ ਅਤੇ ਇੱਕ ਬਿਮਾਰ ਹੋਈਆਂ ਤਿੰਨ ਬੱਚਿਆਂ ਨੂੰ ਉਹਨਾਂ ਨੂੰ ਬੁਖਾਰ ਚੜ੍ਹਦਾ ਇਹ ਡੈਡੀ ਨੂੰ ਉਹਨਾਂ ਨੂੰ ਤਾਂ ਕਰਕੇ ਬਸ ਪਹਿਲਾਂ ਖਿਰਨਾ ਸੀ ਉਹਨਾਂ ਦਾ ਬਾਹਰ ਤੇਲ ਤੂਲ ਆਇਆ ਸਿਰ 'ਤੇ ਅਤੇ ਆਟਾ ਪਿਆ ਕੇ ਲਿਆ ਨਹੀਂ ਮੇਰੇ ਐਂਕਾਂ 'ਤੇ ਬਾਅਦ ਨਹੀਂ ਲੋਟ ਆਏ ਲਓ ਜੀ ਆਪਾਂ ਇਹਨੂੰ ਢੱਕ ਦਿੰਦੇ ਹਾਂ ਜਦੋਂ ਆਪਣੀ ਸਬਜ਼ੀ ਬਣ ਗਈ ਆਪਾਂ ਫਿਰ ਠੀਕ ਹੈ ਜੀ ਆਪਣੀ ਬਣ ਗਈ ਹੈ ਸੁੱਕੀ ਸੁੱਕੀ ਅਤੇ ਮੇਥੀ ਪਾ ਦਿੱਤੀ ਹੈ ਸੁਕਾਈ ਹੋਈ ਇਸ ਤਰ੍ਹਾਂ ਬਣ ਗਈ ਹੈ ਸਬਜ਼ੀ ਆਪਣੇ ਬਣਦੀ ਹੈ ਖਬਰਾਂ ਗੁਆਂਢੀਆਂ ਨੂੰ ਹੈ ਅਤੇ ਨਾ ਗੁਆਂਢੀਆਂ ਨੂੰ ਵੀ ਆਉਂਦੀ ਹੋਈ ਜਦੋਂ ਮਾਸੀ ਤੜਕਾ ਲਾਉਂਦੀ ਆਪਾਂ ਨੂੰ ਆਉਂਦੀ ਹੈ ਲਓ ਜੀ
ਸਬਜ਼ੀ ਬਣ ਗਈ ਉੱਤੋਂ ਢੱਕ ਦਿੱਤੀ ਆ ਗੈਸ ਕਰ ਦਾਨੇ ਆਪਾਂ ਬੰਦ ਇੱਧਰ ਧਰਿਆ ਹੋਇਆ ਦਹੀਂ ਵਾਲਾ ਦੁੱਧ ਇਹਦੇ ਵਿੱਚ ਜਮਾਵਾਂਗੇ ਆਪਾਂ ਦਹੀਂ ਅਤੇ ਨਿੱਘਾ ਹੋ ਜਾਣ ਦਿਉ ਕੋਸੇ ਦੁੱਧ ਦੀ ਇੱਕ ਬੰਦ ਹੋਇਆ ਪਿਆ ਕੀ ਹੋ ਗਿਆ ਇਹਨੂੰ ਹੁਣ ਚਲਾਊਂ ਜੇ ਭੂਕਾ ਨਾ ਨਿਕਲ ਜੇ ਦੋ ਮਿੰਟਾਂ ਚਲਾਊਂ ਦਹੀਂ ਜਮਾ ਕੇ ਭਾਂਡੇ ਮਾਂਜ ਕੇ ਫਿਰ ਜਾਂਦੇ ਉੱਧਰ ਮੱਝਾਂ ਵਾਲੇ ਡਿਊਟੀ 'ਤੇ ਜਿਹੜਾ ਆਪਣਾ ਕੰਮ ਹੈ ਜੇ ਚੈਨਲ 'ਤੇ ਪਹਿਲੀ ਵਾਰ ਹੋ ਜੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ ਅੱਜ ਦੀ ਵੀਡੀਓ 'ਚ ਇੰਨਾ ਹੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।